वाहिगुरु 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 जी का खालसा, वाहिगुरु जी की फतेह। दास रागी अमनदीप कौर मजीठा, थोड़ा जा सेध ना ठीक होन करके थोड़े गले दे विच खराबी आ, सो मैनु माफ़ करना, पर जरूरी बेनती करनी सीगी। पहला तां बहुत बहुत धन्नवाद जथेदार अकाल तख्त ज्ञानी हरप्रीत सिंह जी का, जिन्हां ने कौम दे हक दे विच फैसला दे के संगत नू जिहड़ा आ उह खुश कीता आ। संगत जिहड़ी इन्नी निराशा दे विच सीगी, उस नू जिहड़ा आ उह उहनां दा हिरदा जिहड़ा आ उह शांत कीता आ। सो मैं सारे नुमाइंदियां दा धन्नवाद करदी हाँ जिन्हां ने इस मीटिंग दे विच एकत्रता कीती आ, सारयां दा ही धन्नवाद आ। ते बहुत इकट्ठ वेखन नू मिल रहा, वीडियोज़ देखियां सीगियां, बहुत तगड़ा इकट्ठ सीगा अज अकाल तख्त साहिब ते। बहुत वधिया इंस्ट्रक्शनस दित्तियां ने सिंह साहब ने, मैं हर एक इंस्ट्रक्शन जिहड़ियां आ वो रीड कर रही सीगी। काफ़ी हद तक इंस्ट्रक्शन जिहड़ियां आ वो वधिया आ, पर मैं संगत दे नाल कुछ विचारां करना चाहूंगी। तुसी देखो कि भाई अमृतपाल सिंह नू अजे फील्ड दे विच 6-7 मंती होया मैनू लगदा आया नू, ते 6-7 मंथ दे विच उस वीर ने पूरा सिस्टम हिला के रख दिता है, पूरा सिस्टम A to Z। ते सारियां गल्लां उहदियां आ जिहड़ियां आ ओ संत भिंडरांवालियां दियां सोच ते पहरा देण वालियां आ, है ना। सारियां गल्लां जिहड़ियां आ उहनां दे जिहड़े आ सोच वालियां ने, पर एक हुंदा आ नारेबाजी करनी सोच ते सिर्फ, एक हुंदा आ अपनी जिंदगी दे विच उस सोच नू इंप्लीमेंट करना, उन्नू अपनाउणा। ते भाई साहब विच मैं एक गल वेखी है कि उन्हें आपदी जिंदगी दे विच उह गल्लां नू इंप्लीमेंट कीता आ, तां ही उहदे कोल हर गल दा जवाब सीगा। जिहड़ा भी मीडिया उहनां दे कोल पहुंचदा सीगा ना, उह मतलब उहनूं गल ही नहीं कोई आउंदी मीडिया वाले नूं भी। मैं जिहड़ा भी सवाल भाई साहब नूं करदे सी ना, उहदा इन्ना तर्क नाल उह जवाब दिंदे सी कि मतलब मीडिया वाला चिथा हो जांदा हुंदा सी अगों भी, इहनूं हुण मैं कहां कि इहनूं दूजा सवाल की करां, एडा मूंह तोड़वां जवाब दिंदे हुंदे सी भाई साहब। सो मैं कह रही सी कि उन्होंने मतलब 6 महीनों के विच जो आ उस सरकार नू हिला के रख दिता, सेंटर वाली नू भी ते पंजाब वाली नू, सारियां एजेंसियां नू। तुसीं सोचो भी जे एक इंसान दे नाल ये गंदियां सरकारां जो साढ़े ते जुलम कर दियां आ रही ने, साढ़े बजुर्गों के उत्ते जुलम कर दियां आ रही ने बहुत समय पहला तो, उही साढ़े नाल कर दियां आ रही ने, ते जे एक बंदे दे नाल ये इत्थों तक हिल जांदियां ने, तुसीं सोचो कि जे असी सारे भाई अमृतपाल वर्गे हो जाइए ते। जे अही संतां नूं आप दा आइडल मानदे आ, उहदी सोच नूं रीड आउट ही नहीं कल्ला करना,
ਉਹਦੀ ਸੋਚ ਨੂੰ ਤੇ ਇੰਪਲੀਮੈਂਟ ਕਰਨਾ ਪਊਗਾ ਤੇ ਜੇ ਇੰਪਲੀਮੈਂਟ ਕਰਾਂਗੇ ਤੇ ਭਾਈ ਅੰਮ੍ਰਿਤਪਾਲ ਵਰਗੇ ਹਜ਼ਾਰਾਂ ਹੀ ਸਿੱਖ ਹੋਣਗੇ ਤੇ ਘਰ ਘਰ ਦੇ ਵਿੱਚ ਅੰਮ੍ਰਿਤਪਾਲ ਹੋਣਾ ਚਾਹੀਦਾ ਮੇਰੇ ਮੇਰੇ ਖਿਆਲ ਦੇ ਵਿੱਚ ਹਰ ਘਰ 'ਚ ਇੱਕ ਅੰਮ੍ਰਿਤਪਾਲ ਹੋਵੇ ਅਸੀਂ ਇਹ ਭਲੀ ਭਾਂਤੀ ਜਾਣਦੇ ਹਾਂ ਕਿ ਜੇ ਦੀਪਵੀਰ 2 ਸਾਲ ਵੀ ਜਿਹੜਾ ਆ ਉਹ ਰਹਿ ਜਾਂਦਾ ਨਾ ਤੇ ਸਿਸਟਮ ਉਹਨੇ ਵੀ ਜਿਹੜਾ ਆ ਉਹ ਪੂਰਾ ਚੇਂਜ ਕਰ ਦੇਣਾ ਸੀ ਪੰਜਾਬ ਦਾ ਹਿੱਲ ਗਈ ਸੀ ਸਰਕਾਰ ਸੋ ਮੈਂ ਇਹੋ ਬੇਨਤੀ ਕਰਨਾ ਚਾਹੁੰਦੀ ਸੰਗਤ ਜੀ ਕਿ ਇਹ ਦੂਜਿਆਂ ਨੂੰ ਦੋਸ਼ ਦੇਣ ਦੀ ਬਜਾਏ ਨਾ ਆਹ ਨਹੀਂ ਕੋਈ ਕਰਦਾ ਉਹ ਨਹੀਂ ਕਰਦਾ ਫਲਾਣ ਨਹੀਂ ਕਰਦਾ ਟਮਕਾਨ ਨਹੀਂ ਕਰਦਾ ਅਸੀਂ ਆਪ ਉਵੇਂ ਦੇ ਬਣੀਏ ਅਸੀਂ ਆਪ ਉਸ ਸੋਚ ਤੇ ਚੱਲੀਏ ਸਾਰੇ ਜੇਕਰ ਅਸੀਂ ਸਾਰੇ ਉਸ ਸੋਚ ਤੇ ਚੱਲਾਂਗੇ ਨਾ ਤੇ ਉਹ ਦਿਨ ਦੂਰ ਨਹੀਂ ਹੈਗਾ ਜਦੋਂ ਅਸੀਂ ਆਪ ਦਾ ਰਾਜ ਸਥਾਪਿਤ ਕਰ ਪਾਵਾਂਗੇ ਤੇ ਮੈਨੂੰ ਲੱਗਦਾ ਕੁਝ ਸਮੇਂ ਦੇ ਵਿੱਚ ਹੀ ਅਸੀਂ ਇਹ ਚੀਜ਼ ਕਰ ਲੈਣੀ ਆ ਜੇ ਅਸੀਂ ਸਾਰੇ ਭਾਈ ਅੰਮ੍ਰਿਤਪਾਲ ਵਾਂਗੂ ਚੱਲਾਂਗੇ ਭਾਈ ਅੰਮ੍ਰਿਤਪਾਲ ਵਾਂਗੂ ਨਿਡਰ ਹੋ ਕੇ ਇਹਨਾਂ ਸਰਕਾਰਾਂ ਦੇ ਨਾਲ ਮੱਥਾ ਲਾ ਸਕਾਂਗੇ ਤੇ ਫਿਰ ਸਾਰਾ ਕੁਝ ਹੀ ਸੰਭਵ ਆ ਮੋਢੇ ਤੇ ਰੱਖ ਕੇ ਬੰਦੂਕ ਚਲਾਉਣੀ ਸੌਖੀ ਆ ਮੋਢੇ ਤੇ ਬੰਦੂਕ ਨਹੀਂ ਰੱਖਣੀ ਆਪ ਜ਼ੁਰਤ ਹੋਵੇ ਸਾਡੇ 'ਚ ਗੱਲ ਕਰਨ ਦੀ ਕਿਸੇ ਨੂੰ ਨਹੀਂ ਦੋਸ਼ ਦੇਣਾ ਵੀ ਉਹ ਨਹੀਂ ਬੋਲਦਾ ਆਹ ਨਹੀਂ ਬੋਲਦਾ ਆਪ ਦੇ ਵਿੱਚ ਜ਼ੁਰਤ ਰੱਖੋ ਹਰ ਇੱਕ ਗੱਲ ਕਰਨ ਦੀ ਹਿੰਮਤ ਰੱਖੋ ਵੱਧ ਤੋਂ ਵੱਧ ਪੜ੍ਹੋ ਇਤਿਹਾਸ ਨੂੰ ਪੜ੍ਹੋ ਹੋਰ ਆਲਾ ਦੁਆਲਾ ਰੀਡ ਕਰੋ ਆਪ ਹੀ ਸੋਝੀ ਆ ਜਾਣੀ ਆ ਉਹ ਚੀਜ਼ਾਂ ਜਿਹੜੀਆਂ ਆ ਗੁਰੂ ਸਾਹਿਬ ਨੇ ਆਪ ਹੀ ਤੁਹਾਡੇ 'ਚ ਭਰ ਦੇਣੀਆਂ ਨੇ ਹਰ ਘਰ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਵੇ ਹਰ ਘਰ 'ਚ ਕਿੰਨੇ ਕੁ ਖਤਮ ਕਰ ਦੇਣਗੇ ਸਰਕਾਰ ਕਿੰਨੇ ਕੁ ਖਤਮ ਕਰ ਲੂਗੀ ਇਹ ਨਾ ਖਤਮ ਹੋਣ ਵਾਲੇ ਸਿੱਖ ਨੇ ਜਿਨ੍ਹਾਂ ਨੂੰ ਨਾ ਕੋਈ ਖਤਮ ਕਰ ਸਕਿਆ ਨਾ ਕਰ ਸਕਣ ਪਰ ਥੋੜ੍ਹਾ ਹੀ ਜੀ ਸਾਨੂੰ ਸਮਝ ਵਰਤਣੀ ਪੈਣੀ ਆ ਸਾਨੂੰ ਥੋੜ੍ਹਾ ਜਿਹਾ ਚੇਂਜ ਹੋਣ ਦੀ ਲੋੜ ਆ ਜਿਹੜੇ 50 ਜਾਂ 70 ਸਾਲ ਤੋਂ ਜਿਹੜੀਆਂ ਨੀਤੀਆਂ ਚੱਲਦੀਆਂ ਆ ਰਹੀਆਂ ਨੇ ਉਹਨਾਂ ਤੋਂ ਜਿਹੜਾ ਹਿਸਾਬ ਲਾਈਏ ਕਿ ਸ਼ਾਂਤੀਪੂਰਵਕ ਰਹਿ ਕੇ ਜਿਹੜਾ ਆ ਉਹ ਸਾਨੂੰ ਇਨਸਾਫ਼ ਨਹੀਂ ਕਿਸੇ ਨੇ ਦਿੱਤਾ ਨਾ ਸਾਨੂੰ ਤਰਲਿਆਂ ਦੇ ਨਾਲ ਮਿਲਿਆ ਇਹ ਤਾਂ ਸਾਰੇ ਭਲੀ ਭਾਂਤੀ ਜਾਣਦੇ ਨੇ ਜੇ ਅਸੀਂ ਥੋੜ੍ਹਾ ਜਿਹਾ ਜ਼ੁਰਤ ਰੱਖ ਕੇ ਚੱਲਾਂਗੇ ਨਾ ਸਾਰੇ ਇਕੱਠੇ ਹੋ ਕੇ ਇੱਕ ਜੁੱਟਤਾ ਦੇ ਨਾਲ ਇੱਕ ਆਵਾਜ਼ ਅਤੇ ਇੱਕ ਨਿਸ਼ਾਨ ਬਿਨਾਂ ਕਿਸੇ ਭੇਦਭਾਵ ਤੋਂ ਬਿਨਾਂ ਮਤਲਬ ਇਸ ਚੀਜ਼ ਦੇ ਵਿੱਚ ਕੋਈ ਝੂਠ ਫਰੇਬ ਨਹੀਂ ਕੁਛ ਨਹੀਂ ਪੂਰਾ ਦਿਲੋਂ ਜਿਹੜਾ ਆ ਉਹ ਗੁਰੂ ਸਾਹਿਬ ਨੂੰ ਸਮਰਪਿਤ ਹੋ ਕੇ ਚੱਲਾਂਗੇ ਨਾ ਤੇ ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੇ ਅਸੀਂ ਵਾਰ ਵਾਰ ਜ਼ੁਲਮ ਸਹਿਣ ਕਰਾਂਗੇ ਸਰਕਾਰਾਂ ਦੇ ਵਾਰ ਵਾਰ ਇਹੋ ਹੀ ਸਾਡੇ 'ਤੇ ਜਿਹੜਾ ਆ ਧੱਕਾ ਕਰਨਗੇ ਸਾਡੇ ਨਾਲ ਸਾਨੂੰ ਆਪ ਦੀਆਂ ਅਗਲੀਆਂ ਪੀੜ੍ਹੀਆਂ ਨੂੰ ਰਾਜਿਆਂ ਦੀ ਤਰ੍ਹਾਂ ਜਿਉਣ ਦੇ ਲਈ ਨਾ ਸਾਨੂੰ ਆਪ ਉਵੇਂ ਦੇ ਬੰਨਣਾ ਪੈਣਾ ਆ ਅਸੀਂ ਇਹ ਨਹੀਂ ਵਾਜਾਂ ਮਾਰਨੀਆਂ ਵੀ ਅੰਮ੍ਰਿਤਪਾਲ ਆ ਜਾ ਤੇ ਦੀਪ ਸਿੱਧੂ ਦੁਬਾਰਾ ਆ ਜਾ ਤੇ ਸੰਤ ਜਰਨੈਲ ਸਿੰਘ ਫੇਰ ਆ ਜਾਣ ਨਹੀਂ ਐਵੇਂ ਨਹੀਂ ਗੱਲ ਬਣਨੀ ਸਾਨੂੰ ਹਰੇਕ ਨੂੰ ਹੀ ਉਹ ਸੋਚ ਲੈ ਕੇ ਚੱਲਣਾ ਪੈਣਾ ਆ ਹਰੇਕ ਨੂੰ ਹੀ ਉਵੇਂ ਦੇ ਬਣਨਾ ਪੈਣਾ ਆ ਤੇ ਮੈਨੂੰ ਨਹੀਂ ਲੱਗਦਾ ਕਿ ਉਹ ਦਿਨ ਦੂਰ ਹੋਊਗਾ ਜਦੋਂ ਅਸੀਂ ਆਪਣੇ ਰਾਜ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਖੁਸ਼ਹਾਲ ਜ਼ਿੰਦਗੀ ਜੀ ਸਕਾਂਗੇ ਸਾਨੂੰ ਸਾਰਾ ਕੁਝ ਨਜ਼ਰ ਆ ਰਿਹਾ ਆ
ਕਿਤਰਾ ਸਰਕਾਰਾਂ ਸਾਡੇ ਨਾਲ ਧੱਕਾ ਕਰ ਰਹੀਆਂ ਨੇ, ਕਿਤਰਾ ਸਾਡੇ ਨਾਲ ਜਿਹੜਾ ਆ ਉਹ ਨਸਲਕੁਸ਼ੀ ਸਾਡੀ ਬਾਰ ਬਾਰ ਹੋ ਰਹੀ ਆ। ਸੋ ਇਸ ਚੀਜ਼ ਨੂੰ ਠੱਲ ਪਾਉਣ ਦੇ ਲਈ ਕੋਈ ਨਾ ਕੋਈ ਤਾਂ ਸਲਿਊਸ਼ਨ ਸਾਨੂੰ ਲੱਭਣਾ ਪੈਣਾ ਹੈ, ਕੋਈ ਨਾ ਕੋਈ ਤਾਂ ਸਲਿਊਸ਼ਨ ਲੱਭਣਾ ਹੀ ਪੈਣਾ ਹੈ। ਜੇ ਸਾਡੇ ਨਾਲ ਇੱਕ ਵੀਰ ਖੜਾ ਹੋਇਆ ਨਾ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੀ ਕੌਮ ਦੇ ਲਈ ਕੋਈ ਗੱਲ ਕਰਨ ਲਈ ਖੜਾ ਹੋਇਆ ਆ, ਤੇ ਸਾਨੂੰ ਸਭ ਨੂੰ ਹੀ ਜਿਹੜਾ ਆ ਉਵੇਂ ਹੀ ਖੜਾ ਹੋਣਾ ਪੈਣਾ ਉਹਦੇ ਨਾਲ। ਸਾਨੂੰ ਹਰੇਕ ਨੂੰ ਉਵੇਂ ਦਾ ਹੀ ਬਣਨਾ ਪੈਣਾ, ਉਵੇਂ ਦੀ ਹੀ ਗੱਲ ਹਰੇਕ ਦੇ ਨਾਲ ਕਰਨੀ ਪੈਣੀ ਹੈ ਜਿਵੇਂ ਦੀ ਭਾਈ ਸਾਹਿਬ ਕਰਦੇ ਨੇ, ਨਿਤੜਕ ਹੋ ਕੇ, ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਭੈ ਦੇ, ਉਹ ਹਰੇਕ ਗੱਲ ਦਾ ਜਵਾਬ ਜਿਹੜਾ ਬੜਾ ਸੋਚ ਸਮਝ ਕੇ ਦਿੰਦੇ ਨੇ। ਸੋ ਸਾਨੂੰ ਵੀ ਉਵੇਂ ਦਾ ਬਣਨਾ ਪੈਣਾ। ਇੱਕਜੁੱਟਤਾ ਜਿਹੜੀ ਆ ਨਾ ਬਹੁਤ ਜ਼ਰੂਰੀ ਆ, ਸਾਡੇ ਆਗੂਆਂ ਦੇ ਵਿੱਚ ਵੀ ਇੱਕਜੁੱਟਤਾ ਹੋਣੀ ਬੜੀ ਜ਼ਰੂਰੀ ਆ, ਔਰ ਸੰਗਤ ਦੇ ਵਿੱਚ ਵੀ ਇੱਕਜੁੱਟਤਾ ਹੋਣੀ ਬੜੀ ਜ਼ਰੂਰੀ ਆ। ਇੱਕਜੁੱਟਤਾ ਹੋਊਗੀ, ਚੰਗੇ ਫੈਸਲੇ ਵੀ ਲਏ ਜਾਣਗੇ, ਚੰਗੀ ਨੀਤੀ ਵੀ ਅਸੀਂ ਘੜ ਸਕਾਂਗੇ ਅਤੇ ਚੰਗੀ ਦਿਸ਼ਾ ਵੱਲ ਜਾ ਸਕਾਂਗੇ। ਜੇ ਵੱਖਰੇਵੇਂ ਸੋਚ ਅਲੱਗ ਐਵੇਂ ਦੀਆਂ ਚੀਜ਼ਾਂ ਅੱਗੋਂ ਦੀ ਅੱਗੋਂ ਤੁਰੀਆਂ ਗਈਆਂ ਨਾ ਰੀਤ ਬਣ ਕੇ, ਤਾਂ ਫਿਰ ਤਾਂ ਖੁਆਰੀ ਕਦੇ ਖਤਮ ਨਹੀਂ ਹੋ ਸਕਦੀ, ਫਿਰ ਤਾਂ ਖੁਆਰੀ ਕਈ ਸਾਲਾਂ ਤੱਕ ਐਵੇਂ ਹੀ ਚੱਲਦੀ ਰਹੂਗੀ, ਫਿਰ ਤਾਂ ਐਵੇਂ ਹੀ ਚੱਲਦਾ ਰਹੂਗਾ, ਸਾਡੇ ਨਾਲ ਐਵੇਂ ਹੀ ਧੱਕਾ ਹੁੰਦਾ ਰਹੂਗਾ, ਸਾਨੂੰ ਐਵੇਂ ਹੀ ਜਲੀਲ ਕਰਦੀ ਰਹੂਗੀ ਸਰਕਾਰ, ਹਰੇਕ ਸਰਕਾਰ ਜਿਹੜੀ ਵੀ ਸਰਕਾਰ ਆਊਗੀ। ਸਾਨੂੰ ਸਭ ਨੂੰ ਪਤਾ ਆ ਕਿ ਇਹਨਾਂ ਦਿਨਾਂ ਦੇ ਵਿੱਚ ਸਿੱਖਾਂ ਦਾ ਕਿਰਦਾਰ ਨੈਸ਼ਨਲ ਮੀਡੀਆ ਨੇ ਕਿੰਨਾ ਮਾੜਾ ਜਿਹੜਾ ਵਿਖਾਇਆ, ਲੋਕਾਂ ਦੇ ਵਿੱਚ ਸਾਨੂੰ ਕਿੰਨਾ ਮਾੜਾ ਜਿਹੜਾ ਵਿਖਾਇਆ ਗਿਆ, ਜਦਕਿ ਹਰੇਕ ਦੀ ਹੈਲਪ ਕਰਨ ਦੇ ਲਈ ਸਿੱਖ ਖੜਾ ਹੁੰਦਾ, ਕੋਈ ਹੋਰ ਧਰਮ ਦਾ ਖੜਾ ਨਹੀਂ ਹੁੰਦਾ। ਕਿਸੇ ਦੀ ਕੁੱਟਮਾਰ ਹੋ ਜੇ ਜਾਂ ਕਿਸੇ ਨੂੰ ਕੋਈ ਪੈਸੇ ਧੇਲੇ ਦੀ ਜਿਹੜੀ ਆ ਉਹ ਕਮੀ ਆ, ਜਾਂ ਕਿਸੇ ਦਾ ਕੋਈ ਕਾਰਜ ਕਿਸੇ ਤਰ੍ਹਾਂ ਦਾ ਨਹੀਂ ਹੋ ਰਿਹਾ, ਓਨਲੀ ਸਿੱਖ ਸਭ ਤੋਂ ਪਹਿਲਾਂ ਖੜਾ ਹੁੰਦਾ ਆ ਕੇ, ਕੋਈ ਕਿਸੇ ਹੋਰ ਧਰਮ ਦਾ ਖੜਾ ਨਹੀਂ ਹੁੰਦਾ। ਅਤੇ ਸਾਨੂੰ ਜਿਹੜਾ ਆ ਇੰਨਾ ਘਟੀਆ ਮੀਡੀਆ ਦੇ ਵਿੱਚ ਕਿਰਦਾਰ ਆ ਜਾ ਰਿਹਾ ਆ। ਸੋ ਆਪ ਦੇ ਕਿਰਦਾਰ ਨੂੰ ਅਸੀਂ ਕਿਵੇਂ ਸੰਭਾਲਣਾ ਆ, ਆਪ ਦੇ ਕਿਰਦਾਰ ਨੂੰ ਅਸੀਂ ਕਿਵੇਂ ਬਚਾਉਣਾ ਆ, ਇਹ ਸਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ ਨੇ। ਸਾਨੂੰ ਥੋੜ੍ਹਾ ਚੇਂਜ ਹੋਣ ਦੀ ਲੋੜ ਆ, ਬਸ ਥੋੜ੍ਹਾ ਜਿਹਾ ਚੇਂਜ। ਜੇ ਅਸੀਂ ਥੋੜ੍ਹਾ ਜਿਹਾ ਚੇਂਜ ਵੀ ਆਪ ਦੇ ਵਿੱਚ ਕਰ ਲੈਂਦੇ ਹਾਂ ਨਾ, ਤਾਂ ਮੈਨੂੰ ਨਹੀਂ ਲੱਗਦਾ ਕਿ ਸਾਡੇ 'ਤੇ ਕੋਈ ਜਿਹੜਾ ਆ ਉਹ ਕੋਈ ਧੱਕਾ ਸਾਡੇ ਨਾਲ ਕਰ ਪਾਊਗਾ। ਜੇ ਸਾਡੇ ਵਿੱਚ ਕੁਝ ਚੇਂਜਿਸ ਆਉਂਦੇ ਨੇ ਤਾਂ ਸਾਡੇ ਆਗੂਆਂ ਦੇ ਜੋ ਫਰਜ਼ ਨੇ ਨਾ ਉਹ ਤਾਂ ਉਹਨਾਂ ਨੇ ਆਪ ਦੇ ਨਿਭਾਉਣੇ ਹੀ ਨਿਭਾਉਣੇ ਨੇ, ਪਰ ਸਾਡੇ ਵੀ ਕੁਝ ਫਰਜ਼ ਨੇ, ਸਾਡੇ ਵੀ ਕੁਝ ਫਰਜ਼ ਬਣਦੇ ਨੇ। ਅਸੀਂ ਵੀ ਜਿਹੜਾ ਆਪ ਦੀ ਕੌਮ ਦੇ ਲਈ ਨਿਤੜਕ ਹੋ ਕੇ ਖੜੇ ਹੋਈਏ। ਕੋਈ ਵੀ ਔਖੀ ਭਾਰੀ ਪੈਂਦੀ ਆ ਨਾ, ਡਟ ਕੇ ਉਹਦਾ ਸਾਹਮਣਾ ਕਰੀਏ। ਦੋਸ਼ ਨਹੀਂ ਕਿਸੇ ਨੂੰ ਦਈਏ ਕਿ ਆਹ ਨਹੀਂ ਕੁਛ ਕਰਦਾ ਅਤੇ ਉਹ ਨਹੀਂ ਕੁਛ ਕਰਦਾ, ਆਹ ਨਹੀਂ ਉਹ ਸਾਡੇ ਨਾਲ ਤੁਰਦਾ ਅਤੇ ਉਹ ਨਹੀਂ ਸਾਡੇ ਨਾਲ ਤੁਰਦਾ। ਜਦੋਂ ਅਸੀਂ ਸਾਰੇ ਆਪ ਉਵੇਂ ਦੇ ਹੋ ਗਏ ਨਾ ਭਾਈ ਸਾਹਿਬ ਵਰਗੇ, ਤਾਂ ਫਿਰ ਅਸੀਂ ਲੱਭਦੇ ਨਹੀਂ ਫਿਰਾਂਗੇ ਕਿ ਸਾਡੇ ਨਾਲ ਉਹ ਆ ਜੇ ਅਤੇ ਸਾਡੇ ਨਾਲ ਆਹ ਬੰਦਾ ਆ ਜੇ ਅਤੇ ਸਾਡੇ ਨਾਲ ਕੋਈ ਆ ਜੇ, ਜਦੋਂ ਅਸੀਂ ਸਾਰੇ ਭਾਈ ਸਾਹਿਬ ਦੀ ਸੋਚ ਵਰਗੇ ਹੋ ਗਏ। ਸੋ ਮੈਂ ਇਹੀ ਕਹਿਣਾ ਚਾਹੂੰਗੀ ਕਿ ਥੋੜ੍ਹਾ ਜਿਹਾ ਆਪ ਦੇ ਆਪ ਨੂੰ ਚੇਂਜ ਕਰਨ ਦੀ ਲੋੜ ਆ। ਸਿੰਘ ਸਾਹਿਬ ਹੋਣਾਂ ਨੇ ਜੋ ਵੀ ਇੰਸਟਰਕਸ਼ਨ ਦਿੱਤੀਆਂ ਨੇ ਅਸੀਂ ਉਹਨਾਂ ਨੂੰ ਪ੍ਰਵਾਨ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੈਂ ਕਿ ਉਹਨਾਂ ਨੇ ਆਪ ਦਾ ਫੈਸਲਾ ਦਿੱਤਾ ਆ, ਅਤੇ ਸਾਰੀਆਂ ਹੀ ਜਿਹੜੀਆਂ ਇੰਸਟਰਕਸ਼ਨ ਨੇ ਉਹ ਬਹੁਤ ਵਧੀਆ ਨੇ ਅਤੇ ਉਹਨਾਂ 'ਤੇ ਸਾਰੀ ਸੰਗਤ ਨੇ ਚੱਲਣਾ ਆ। ਜੇ ਸਾਡੇ ਇਹਨਾਂ ਇੰਸਟਰਕਸ਼ਨਸ ਨੂੰ
सरकार जिहड़ी आ उह आरगू करदी आ ते फिर उहदी नीति वी सिंह साहब हुणे तैयार करनगे वी उहदे लई की करना आ उहदे लई की कीता जाएगा। सो सारिआं ने उहनां इंस्ट्रक्शनज़ नूं जिहड़ा आ उह प्रवान करना आ ते जिवें वी सारे कहिंदे ने रल मिल के चलना आ सारिआं ने ते कोई गल नहीं औखी भारी पैंदी रहिंदी आ कोई गल नहीं जिहड़ा मिल के नजिठणा आ ना उहदे विच वाधा आ जिहड़ा रल मिल के नजिठ लैणा आ एकजुटता दे विच ही वाधा आ एकजुटता दे नाल लए फैसले जिहड़े आ उह जित वल नूं लै जांदे ने हमेशा ही एकजुटता दे विच जिहड़ी गल आ उह जित वल लै जांदी आ। सो एकजुट हो के सारिआं ने चलना आ ते आप दे आप नूं इन्ना क ज़्यादा स्ट्रोंग बनाउणा आ कि हरेक दे विच भाई अमृतपाल बोलदा नज़र आवे ते गुरु साहब अगे अरदास बेनती करो कि जो भी ये वर्तारा वरत रहा आ गुरु साहब आप सहाई हो के उन्हूं सॉल आउट करन आप ही सारा कुछ ठीक करन क्योंकि गुरु साहब ने आप ही गुरु साहब ने करना जो ही करना जो भी करना ना गुरु साहब ने करना। सो सारी संगत जिहड़ी आ उह गुरु साहब अगे अरदास करो कि गुरु साहब जिस तरह पहला समय लंघाए आ उवें इह भी समा लंघा ते फिर तो जिहड़ा आ उह कारज पहला दी तरह शुरू हो सके। सो इन्नियां कु बेनतियां प्रवान करना सारे जथेदारां दा नुमाइंदियां दा आगूआं दा सिंह साहिब जी दा सारिआं दा मेरे वल्लों बहुत बहुत धन्नवाद सारिआं नूं ते गुरु साहब चढ़दी कला करन साडी कौम चढ़दी कला विच सी है ते हमेशा ही रहेगी। ठीक है जी वाहिगुरू जी का खालसा वाहिगुरू जी की फतेह।